मैं करतार सिंह जौड़ा स्टेट प्रेजिडेंट पंजाब स्वर्णकार संघ। मेरे नाल साडे जिला प्रधान जी मनमोहन कुप्पू जी, सिटी प्रेजिडेंट सिटी कैशियर हर्ष भोला जी और होर साडे पंचायती मैंबर भी इत्थे हाजिर आ। साडे कोल इस टाइम करीब 15 दुकानदार ने जिन्हां दे नाल ਇਹ ਨੁਕਸਾਨ ਅੱਜ ਦਾ ਹੋਇਆ ਹੈਗਾ। ਇੱਕ ਬੰਗਾਲੀ ਕਾਰੀਗਰ ਸੀਗਾ ਜੋ ਸੋਨੇ ਦੇ ਸਮਾਨ ਜੇਵਰ ਬਣਾਉਣ ਦਾ ਕੰਮ ਕਰਦਾ ਸੀ। ਕਰੀਬ 12 ਸਾਲ ਤੋਂ ਉਹ ਬਠਿੰਡਾ ਦੇ ਵਿੱਚ ਕੰਮ ਕਰ ਰਿਹਾ ਸੀ, ਜਿਸ ਤੇ ਵਿਸ਼ਵਾਸ ਸੀ ਸਾਡੇ ਦੁਕਾਨਦਾਰਾਂ ਨੂੰ ਕਿ ਠੀਕ ਹੈ, ਕਿਉਂਕਿ ਅੱਜ ਤੱਕ ਦੀ ਉਹਦੀ ਡੀਲਿੰਗ ਸਹੀ ਸੀ, ਫੇਅਰ ਸੀ। ਇਸ ਕਰਕੇ ਉਸ ਨੂੰ ਦੁਕਾਨਦਾਰ ਸੋਨਾ ਦਿੰਦੇ ਸੀ। ਅੱਜ ਜਦੋਂ ਉਹ ਸਵੇਰੇ ਦੁਕਾਨ ਨਹੀਂ ਖੁੱਲ੍ਹੀ ਤਾਂ ਉਹਦਾ ਘਰ ਵੀ ਦੇਖਿਆ ਗਿਆ, ਘਰ 'ਤੇ ਵੀ ਤਾਲਾ ਲੱਗਿਆ ਹੋਇਆ ਸੀ। ਇਸ ਤੋਂ ਕਲੀਅਰ ਹੋ ਗਿਆ ਕਿ ਉਹ ਸਾਰਿਆਂ ਦਾ ਸੋਨਾ ਲੈ ਕੇ ਭੱਜ ਚੁੱਕਿਆ ਹੈ। ਤਾਂ ਉਹ ਟਰੇਸ ਕਰਨ ਤੋਂ ਪਤਾ ਲੱਗਦਾ ਹੈਗਾ ਜੀ ਕਿ ਰਾਤ ਜਾਂ ਅੱਜ ਅਰਲੀ ਮੋਰਨਿੰਗ ਉਹ ਕਿਸ ਵੇਲੇ ਕਦੋਂ ਭੱਜਿਆ ਹੈਗਾ, ਉਹਦੀ ਗਹਿਰਾਈ ਦੇ ਵਿੱਚ ਜਾਂਚ ਕਰੂਗੀ ਪੁਲਿਸ ਡਿਪਾਰਟਮੈਂਟ ਕਰੇਗਾ। ਸਾਡੇ ਦੁਕਾਨਦਾਰ ਭਰਾਵਾਂ ਨੇ ਦੱਸਿਆ ਹੈਗਾ ਕਿ ਕਿਸੇ ਦਾ 150-200 ਗ੍ਰਾਮ, ਕਿਸੇ ਦਾ 50 ਗ੍ਰਾਮ, ਕਿਸੇ ਦਾ ਘੱਟ, ਇਸ ਤਰ੍ਹਾਂ ਦੇ ਟੋਟਲ ਲਗਾ ਕੇ ਕਰੀਬ 1.5 ਕਿਲੋ ਦੇ ਕਰੀਬ ਸੋਨਾ ਉਹ ਲੈ ਕੇ ਚਲਾ ਗਿਆ, ਜਿਸ ਦੀ ਕੀਮਤ 90 ਲੱਖ ਰੁਪਏ ਜਾਂ 1 ਕਰੋੜ ਦੇ ਕਰੀਬ ਬਣਦੀ ਹੈ। ਅਸੀਂ ਇਸ ਵਿਸ਼ੇ 'ਤੇ ਜਸਟਿਸ ਲੈਣ ਵਾਸਤੇ, ਕਿਉਂਕਿ ਕੇਸ ਕਾਫੀ ਵੱਡਾ ਹੈਗਾ, ਇਸ ਕਰਕੇ ਸਾਡੇ ਸਿਟੀ ਟੀਮ ਵੀ ਆਈ ਆ, ਉਹਨਾਂ ਨਾਲ ਮੈਂ ਪੰਜਾਬ ਬੋਡੀ ਪ੍ਰੈਜੀਡੈਂਟ ਹੋਣ ਦੇ ਨਾਤੇ ਮੇਰੀ ਵੀ ਡਿਊਟੀ ਬਣਦੀ ਸੀ, ਮੈਂ ਵੀ ਇੱਥੇ ਪਹੁੰਚਿਆ ਹੋਇਆ। ਇੱਥੇ ਆ ਕੇ ਅਸੀਂ SSP ਸਾਹਿਬ ਨਾਲ ਮੈਂ ਗੱਲ ਕੀਤੀ ਆ, ਉਹਨਾਂ ਨੇ ਬੜਾ ਵਧੀਆ ਭਰੋਸਾ ਦਿੱਤਾ ਹੈਗਾ। ਉਸ ਦੇ ਨਾਲ ਹੀ SP ਸਿਟੀ ਸਾਡੇ IPS ਆਫੀਸਰ ਹੈਗੇ ਸਰ ਨਰਿੰਦਰ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋ ਚੁੱਕੀ ਆ। ਸੀਨੀਅਰ ਆਫੀਸਰਸ ਨੇ SHO ਸਾਹਿਬ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਹੈਗੀਆਂ। ਸਾਨੂੰ ਪੂਰਾ ਭਰੋਸਾ ਹੈ ਕਿ ਸਾਡੇ SSP ਸਾਹਿਬ, SP ਸਿਟੀ, SHO ਸਾਹਿਬ ਕੋਤਵਾਲੀ ਪਹਿਲਾਂ ਵੀ ਸਾਨੂੰ ਪਬਲਿਕ ਨੂੰ ਜਸਟਿਸ ਦਿੰਦੇ ਰਹੇ ਆ। ਇਸ ਕੇਸ ਦੇ ਵਿੱਚ ਵੀ ਅਸੀਂ ਉਮੀਦ ਰੱਖਦੇ ਹਾਂ ਕਿ ਬਹੁਤ ਜਲਦੀ ਸਾਨੂੰ ਜਸਟਿਸ ਮਿਲੇਗਾ, ਅਤੇ ਜਿਹੜਾ ਉਹ ਠੱਗੀ ਕਰਕੇ, ਧੋਖੇ ਨਾਲ ਜਾਂ ਇਸ ਤਰ੍ਹਾਂ ਕਰਕੇ ਫਰੋਡ ਕਰਕੇ ਭੱਜਿਆ ਹੈ, ਉਸ ਨੂੰ ਜਲਦ ਗ੍ਰਿਫਤਾਰ ਕਰਕੇ ਉਸ ਤੋਂ ਰਿਕਵਰੀ ਕੀਤੀ ਜਾਊਗੀ ਅਤੇ ਸਾਨੂੰ ਜਸਟਿਸ ਦਿੱਤਾ ਜਾਊ। ਸਾਡੇ ਕੋਲ ਜੂਲਰ ਐਸੋਸੀਏਸ਼ਨ ਵਾਲਿਆਂ ਦੇ ਨਾਲ ਕੁਝ ਦੁਕਾਨਦਾਰ ਜੂਲਰ ਸ਼ੋਪਸ ਵਾਲੇ ਆਏ ਆ, ਜਿਨ੍ਹਾਂ ਨੇ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਅਸੀਂ ਕਿਹੜਾ ਸੋਨਾ ਦੇ ਕੇ ਕਾਰੀਗਰ, ਬੰਗਾਲੀ ਕਾਰੀਗਰ ਆ, ਉਹਨਾਂ ਤੋਂ ਬਣਾਉਣੇ ਹੈਗੇ ਆ। ਪਿਛਲੇ ਕਰੀਬ 12 ਸਾਲਾਂ ਤੋਂ ਅਸੀਂ ਉਹਨਾਂ ਨਾਲ ਟੱਚ ਹੈਗੇ ਆ। ਅਲੱਗ ਅਲੱਗ ਦੁਕਾਨਦਾਰਾਂ ਨੇ ਇਹਨਾਂ ਨੂੰ ਅੱਗੇ ਸੋਨਾ ਦੇ ਕੇ ਕਿਹੜਾ ਹੈਗਾ ਸਮਾਨ, ਕਿਹੜਾ ਗਹਿਣੇ ਬਣਾਉਣ ਲਈ ਦਿੱਤੇ ਸੀ, ਲੇਕਿਨ ਉਹਨਾਂ ਨੇ ਕਿਹਾ ਕਿ ਕੱਲ੍ਹ ਦਾ ਉਹ ਬੰਦਾ ਹੈਗਾ ਮਿਸਿੰਗ ਹੈਗਾ। ਅਸੀਂ ਉਹਨਾਂ ਨੇ ਸਾਡੇ ਕੋਲ ਕਿਹੜੀ ਕੰਪਲੇਂਟ ਦਿੱਤੀ ਆ, ਅਸੀਂ ਉਸ 'ਤੇ ਉਹਨੂੰ ਦੇਖ ਰਹੇ ਹੈਗੇ ਹਾਂ, ਅਤੇ ਬਾਅਦ ਦੇ ਵਿੱਚ ਕਿਹੜੀ ਹੈਗੀ ਇਸ 'ਤੇ ਬਣਦੀ ਕਾਰਵਾਈ ਕੀਤੀ। ਦੇਖੋ ਮੌਕੇ ਤੇ ਹਜੇ ਅਸੀਂ ਇਨੀਸ਼ੀਅਲ ਸਟੇਜ ਹੈਗੀ ਆ, ਸਾਡੇ ਕੋਲ ਇਹਨਾਂ ਨੇ ਆ ਕੇ ਅਪਰੋਚ ਕੀਤਾ ਹੈਗਾ। ਇਹ ਸਾਰੇ ਇੱਥੇ ਕਿਹੜੇ ਹੈਗੇ ਆ, ਕਿੱਕਰ ਬਾਜ਼ਾਰ ਦੇ ਨੇੜੇ ਚਬਾਰਿਆਂ ਦੇ ਉੱਤੇ ਇਹ ਰਹਿੰਦੇ ਨੇ, ਲੇਕਿਨ ਹੁਣ ਮੈਂ ਇੱਕ ਟੀਮ ਡਿਪਿਊਟ ਕੀਤੀ ਆ ਜਿਹੜੀ ਇਹਦੀ ਇਨਕੁਆਇਰੀ ਕਰ ਰਹੀ ਆ ਕਿ ਕੀ ਮਾਮਲਾ ਹੈਗਾ। ਉਹਦੇ ਕੁਝ ਜਿਹੜੇ ਰਿਸ਼ਤੇਦਾਰ ਮੈਂਬਰਸ ਨੇ ਉਹਨਾਂ ਨਾਲ ਅਸੀਂ ਤਾਲਮੇਲ ਕੀਤਾ, ਉਹ ਵੀ ਉਸ ਬਾਰੇ ਪਤਾ ਲਵਾ ਰਹੇ ਆ, ਅਤੇ ਇਹ ਸਾਰੀ ਘਟਨਾ ਤੋਂ ਬਾਅਦ ਹੀ ਕਿਹੜਾ ਹੈਗਾ ਪੜਤਾਲ ਤੋਂ ਬਾਅਦ ਕਿਹੜੀ ਅਸੀਂ ਅਗਲੀ ਕਾਰਵਾਈ ਕਰਾਂਗੇ। ਬਿਲਕੁਲ ਜੀ, ਇਹਨਾਂ ਦੁਆਰਾ ਹਰ ਚੀਜ਼ ਮੈਂ ਹੁਣੀ ਜੀਰੋ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਮਿਸਟਰ ਜੋੜਾ ਜੀ ਨਾਲ ਗੱਲ ਕੀਤੀ ਸੀ, ਇਹਨਾਂ ਦੁਆਰਾ ਹਰ ਚੀਜ਼ ਦਾ ਜਿਹੜਾ ਹੈਗਾ ਵੈਰੀਫਾਈ ਪਹਿਲਾਂ ਕੀਤਾ ਜਾਂਦਾ, ਉਹਨਾਂ ਦੀ ਤਲਾਹ ਵੀ ਦਿੱਤੀ ਜਾਂਦੀ ਹੈ, ਇਹਨਾਂ ਕੋਲ ਸਾਰਾ ਉਹਦਾ ਐਡਰੈਸ ਵੀ ਹੈਗਾ, ਤਾਂ ਕਰਕੇ ਇਸੇ ਲਈ ਹੀ ਐਡਰੈਸ ਪਹਿਲਾਂ ਲਏ ਜਾਂਦੇ ਆ, ਤਾਂ ਕਿ ਕਿਸੇ ਜੇ ਕੋਈ ਐਸੀ ਘਟਨਾ ਹੋ ਜਾਂਦੀ ਹੈ ਤਾਂ ਜਿਹੜਾ ਹੈਗਾ ਉਸਨੂੰ ਟਰੇਸ ਕਰਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਸਰ ਕੌਣ ਬੰਦਾ ਹੈ? ਦੇਖੋ ਫਿਲਹਾਲ ਇਨੀਸ਼ੀਅਲ ਸਟੇਜ ਆ, ਅਸੀਂ ਕਿਹੜਾ ਹੈਗਾ ਟੈਕਨੀਕਲ ਟੀਮ ਦੀ ਸਹਾਇਤਾ ਲਈ ਹੈਗੀ ਆ, ਤੋ ਜਲਦੀ ਸਾਨੂੰ ਕਿਹੜਾ ਹੈਗਾ ਸਾਰੀ ਡਾਟਾ ਪ੍ਰੋਵਾਈਡ ਕਰ ਰਹੇ ਆ, ਤੇ ਇਸ ਸੰਬੰਧੀ ਕਿਹੜਾ ਹੈਗਾ ਕੀਤਾ ਜਾ ਰਿਹਾ। ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ।